सतनाम गुर अमर प्यारे करता राम दास गुर बारे पुरख श्री अर्जन सुखदानी निरपो हर गोबिंद गुण खानी निर्वैर गुरु है श्री हर राय अकाल मूर्त हर कृष्ण त्यार अजूनी तेग बहादुर राय सैभ अंगुर दशमेश सहाय गुर प्रसाद ग्रंथ गुर ज्ञाना वाहे गुरु बंदन भगवाना गुरु ग्रंथ कलयुग भयो श्री गुरु रूप महान दास पातशाहिया रूप हे हो गुरु ग्रंथ जी जान जो मुझे वचन सुनन की चाहे ग्रंथ विचार सुनो चित लाए मेरो रूप ग्रंथ जी जान या मैं भेद न रंजक मान बेस मारे अथ अगंत अतोल ज्यों बुलावो त्यों नानक दास बोले वाहिगुरु जी का खालसा वाहिगुरु जी की फतेह परम सत्कार योग गुरु स्वरूप गुरु खालसा सतसंग जी आप सर्वत संतां जो भी माई भाई गुरसिख प्यारे सतगुरां दी पावन हजूरी विच शोभत हो गुरु नानक देव ग्यारहवें स्वरूप श्री गुरु ग्रंथ साहिब जी महाराज जी सतगुरां दी पावन हजूरी का आनंद अपां सारयां नूं प्राप्त होया है और निजम के अनुसार चल रही स्थानक मर्यादा के अनुसार कि कथा कीर्तन के जो प्रवाह चल रहे हैं हुणे हुण लड़ीवार कथा बहुत ही सत्कार योग यानी मोहर सिंह जी जिन्होंने सतगुरां दी अमृतमय बाणी की कथा आप सारिया संगतां नूं सरवण कराई है इस तो उपरंत जो प्रबंधकां वल्लों संगतां वल्लों मिल के प्रोग्राम बनाया गया उहदे अनुसार जो समा कथा दे लई बाकी है उस नूं भी सफल करिए साध संगत दे अस्थान दी इस टिकाणे दी बहुत वड्डी वडियाई भाई गुरदास साहिब जी ने कीती है कि साध संगत अस्थान जगमग नूर है लख लख शशि अरपान किरण ठरूर है विचार जो मन दे प्रथाएं कल जिथे छड़ी सी वो रंग सतगुरु कृपा करन उस तो पहला सतसंगत की जोड़े आई जो भाई साहब भाई गुरदास जी ने कथन किया है कि साध संगत का जो स्थान की एक ठिकाणा है ते इहदे विच परमेश्वर वाहिगुरु का नूर जगमगा रहा
नूर तो भाव प्रकाश है, अबल अल है नूर पाया प्रकाश। उदा प्रकाश जगमगा रहा है, परमेश्वर की अपनी कला वरत रही है संगत में। तो जो भाई साहब प्रकाश की गल करते हैं, फिर उन्हों का ध्यान प्रकृति के जाता है कि कि ढुकमी मिसाल होए, किड़ा प्रमाण मैनू लभे जिदे नाल मैं सत्संग की बड़ियाई कर सक। जदों कोई ढुकमा प्रमाण होर कोई नहीं मिलता प्रकृति दे विचों, तां भाई साहब की निगाह फिर सूरज और चंद्रमा ते जांदी। क्योंकि सूरज विच भी चानना है, प्रकाश है, चंद्रमा दे विच भी प्रकाश है। शास्त्रकारा ने खट ज्योतियां मनियां ने जिहड़ियां प्रकाशमय हैं। बुद्धि, बिजली, चंद, सूरज, तारे, अग्नि, ये छे चीजा जिहड़ियां छे ज्योतियां मनियां ने। ते पर इन्हां सारियां विचों जिहड़ा चानना सूरज और चंद्रमा, ते भाई साहिब कहिंदे है कि जो परमेश्वर दे शब्द दा परमात्मा दी अपनी कला जो संगत विच वरत रही है ना, ज्ञान कला, ते एक सूरज दी तां बात की है, लखां सूरज कट्ठे होके भी वो चानना नहीं पैदा कर सकते जिहड़ा चानना शब्द दे विचों संगत नूं संगत विच प्राप्त होना गुरसिखा। चंद्रमा दे विच भावें चानना तो सूरज वर्गा नहीं है, पर उहदी विशेषता उहदियां किरणां दे विच ठंड बहुत है। और केवल ठंड ही नहीं, उहदियां किरणां विच रस भी है। चंद्रमा दियां किरणां दे कारण ही फलां विच रस पैंदा है। एक रब्बी रहमत बरत रही है चंद्रमा दी किरणों द्वारा, शांति है उदे। वो कहिंदे जो साध संगत विच शांति प्राप्त होंदी है, ते लखां चंद्रमा इकट्ठे होके वो शांति पैदा नहीं कर सकते जिहड़ी संगत विच बैठिया मन दी शांति शब्द द्वारा गुरसिखां नूं प्राप्त होंदी। साध संगत अस्थान जगमग नूर है, लख लख शशि अर पान। सूरज और चंद्रमा, शशि चंद्रमा का नाम है, पान सूरज का नाम। लख लख शशि अर पान किरण थारू मिले। साध संगत की शांति ने, साध संगत के ज्ञान के चानने ने लखां चंद्रमा ते लखां सूरजां नूं मात पा दित्ता। इस करके आप जी अजिहे शांत माहौल विच बैठे हो जिथे महान बख्शिश संगत दे विच आप परमेश्वर वाहिगुरु की कला वरत रही है। नारद दे पुछण तो भगवान जी ने भी यही जवाब दिता सी। नारद ने पूछा सी, आप जी का पक्का ठिकाणा किहड़ा है, कित्थे लभ्या जावे तुहानूं? मैं वैकुंठ विच गया, उसे आप मिले नहीं, कला है परमेश्वर। भाई गुरदास साहब जी ने इस पुराणिक कथा नूं एक लाइन के अंदर अंकित कर दिया, कहिंदे साध संगत मेरो निज रूप है नारद मन। साध संगत मेरा अपना निजी स्वरूप है, मेरा स्वरूप है साध। साध संगत मेरो निज घर है नारद मुन, दर्शन साध संग मेरो निज रूप है। दो गल की हुण आप जी भाई साहब जी कोलों घर की गल सुन रहे थे,
एक पद बहुत अर्थ दिया करता है, ये कोई दोहरा नहीं। तो भाई साहब भाई संतोख सिंह जी ने सारंग शब्द के उत्ते एक सवैया लिखा है, छेवें पातशाह के जीवन में आता है। सवैये दियां चार लाइनां ने, एक लाइन के चार बार ही सारंग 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 कहिंदा है, पर चारां दे अर्थ वक्रो वक्रे। फिर अगली लाइन विच, फिर अगली च, फिर अगली विच, 16 वार सारंग शब्द वरतदा है, पर अर्थ 16 वार अलग अलग। इस करके एक पद दे बहुत अर्थ हुंदे ने, पर यह मर्यादा है कि जथा प्रकरण तथा अर्थ, ते अर्थ प्रकरण के अनुसार घर टिकाने का नाम। ते ऐ नारद मुनि निज कर मेरो साध संगत नारद मुन, भाई गुरदास की रचना है कि परमेश्वर जी कहता है कि मेरा अपना निजी घर, जिवें कहिंदे मेरी निजी प्रॉपर्टी है जी, इहदे कोई दखल नहीं दे सकता, मेरा अपना घर है निज का, एडा बड़ा माण। परमेश्वर कहिंदा जे मेरा कोई असली पक्का घर है तां साध संगत, साध संगत च बैठ के कुछ समा किसी नूं बतीत करन दा मौका परमेश्वर दे देवे तो बहुत बड़ी महानता की बात है। पर भाई साहब कहते हैं परमेश्वर वालों ये आ गया है कि जे ते एक बारी नेत्रां द्वारा साध संगत के दर्शन ही कर लवे ना, तो परमेश्वर कहता है सच यह है मेरे प्रतख दर्शन का फल मेरी साध संगत के दर्शन चो मिलेगा। दर्शन साध संग मेरो निज रूप है, साध संगत। इस करके साध संगत की सेवा, परमेश्वर की सेवा, गुरु की सेवा, ते साध संगत के दर्शन, परमेश्वर के दर्शन। पर इहदे नाल नाल इह भी दस दिता कि जिसे कोई द्वैष की गल ना हुंदी होवे, जिथे राग द्वैष विच आ के कुछ कहा ना जाए, नफरत का कोई बोल ना कन्ना विच सुनाई देवे, मेरा प्यार ही प्यार होवे, और एक परमात्मा की सिफत सलाह होवे, एक परमात्मा के नाम की गल हुंदी होवे, सत्संगत कैसी जानी है जिथे एको नाम बखानी, नाम का ही बख्यान होवे, परमार्थी वचना का ही बख्यान होवे। सो आओ हम जिहड़े कल गुरु प्यारे श्रोता जन आए सन, अज कल नालों भी संगत दे विच इकत्रता गुरु नानक की रहमत बरस रही है, क्योंकि योग प्रबंध, प्रचारकां नाल स्नेह, गुरु घर के प्रचारक जिहड़े आउण उन्हां नूं माण सत्कार गुरमत मर्यादा अनुसार बहुत सूझबूझ माली इतों की प्रबंधित कमेटी से, विशेष करके भाई नरेंद्र सिंह जी सदा ही चाह रहा है कि गुरमत का वध तों वध प्रचार हो पे। ते कल विचार चली से मन दे प्रथाएं कि जितने भी धार्मिक ग्रंथ ने, मैं एक बार फिर कल वाली गल दोहरा दें आप जी, चार वेद हैं, शाम वेद, ऋग वेद, जुजर वेद, अथर्वण वेद, छे शास्त्र हैं, सांख, न्याय, विशेख, पूर्वमासा, पतंजल ते विदांत, 18 पुराण हैं, 27 सिमृतियां हैं, 52 उपनिषद हैं, कुरान, अंजील, तौरेत, जबूर है, बाइबल है, गीता है, बहुत कुछ है। श्री गुरु ग्रंथ साहिब जी बाणियां सिरबाणी जो वर्तमान समय के अंदर युगां युगंतरां तक जिनी देर तक संसार है
ਗੁਰੂ ਸਰੂਪ ਵਿੱਚ ਗੁਰਸਿੱਖਾਂ ਨੂੰ ਉਤਾਰਦੇ ਰਹਿਣਗੇ। ਗੁਰੂ ਸਾਹਿਬ ਨੇ ਆਪਣੀ ਪਦਵੀ ਜਿਹਨਾਂ ਨੂੰ ਬਖਸ਼ੀ। ਇਹ ਸਭ ਕੁਛ ਮਨ ਸਮਝਾਵਨ ਕਾਰਨ ਹੈ, ਮਨ ਨੂੰ ਸਿੱਖਿਆ ਦੇਣ ਵਾਸਤੇ, ਮਨ ਨੂੰ ਸਮਝਾਉਣ ਵਾਸਤੇ ਯਤਨ ਕਰਦੇ ਰਹੀਏ। ਗੁਰੂ ਪਿਆਰੇ ਸਮਝਣ ਵਾਲਾ ਤਾਂ ਲੱਗਦਾ ਨਹੀਂ, ਕੈਸਾ ਸੁਭਾਅ ਜਨਮਾਂ ਜਨਮਾਤਰਾਂ ਵਿੱਚ ਇਸਦਾ ਵਿਗੜਿਆ, ਕਿਉਂ ਹੈ ਐਸਾ, ਇਹਦੇ ਕੀ ਕਾਰਨ ਹਨ, ਇਹ ਉਸੇ ਪ੍ਰਕਰਨ ਨਾਲ ਸੰਬੰਧਿਤ ਗੱਲ ਹੋਏਗੀ। ਪਰ ਇਸ ਤੋਂ ਪਹਿਲਾਂ ਬਾਤ ਇਹ ਸੀ ਵੀ ਮਨ ਦਾ ਤਨ ਵਿੱਚ ਟਿਕਾਣਾ ਕਿੱਥੇ ਹੈ, ਰਹਿੰਦਾ ਕਿੱਥੇ। ਮਨ ਦੀ ਗੱਲ ਆਪ ਜੀ ਨੇ ਇਹ ਵਾਕਿਅਤ ਪ੍ਰਾਪਤ ਕੀਤੀ ਕਿ ਮਨ ਦਾ ਜਨਮ ਕਿੱਥੋਂ ਹੋਇਆ। ਦੇਖੋ ਤਨ ਦਾ ਜਨਮ ਸੰਸਾਰ ਨੇ ਵੇਖਿਆ, ਬੱਚਾ ਜੰਮਦਾ ਮਾਂ ਨੇ ਵੇਖਿਆ, ਦਾਈ ਨੇ ਦੇਖਿਆ, ਜਿਹੜੇ ਉਸ ਵੇਲੇ ਲੇਡੀ ਡਾਕਟਰ ਉਹਨਾਂ ਨੇ ਦੇਖਿਆ। ਇਹ ਤਾਂ ਸੰਸਾਰ ਦੀ ਅੱਖ ਨੇ ਵੇਖਿਆ ਕਿ ਤਨ ਇਉਂ ਜੰਮਦਾ, ਔਰ ਤਨ ਦੇ ਜੰਮਣ ਦਾ ਮੈਡੀਕਲ ਸਾਇੰਸ ਵਿੱਚ ਇੱਕ ਦਿਨ ਤੋਂ ਲੈ ਕੇ ਸਾਰੀ ਕਹਾਣੀ ਹੈ ਕਿਸ ਪ੍ਰਕਾਰ ਪੇਟ ਦੇ ਵਿੱਚ ਇਸਦਾ ਨਿਮਣਾ ਹੁੰਦਾ ਹੈ, ਨਿਮਣ ਤੋਂ ਜੰਮਣ ਤੱਕ ਇਹ ਸਭ ਕੁਛ ਮੈਡੀਕਲ ਸਾਇੰਸ ਵਿੱਚ ਵੀ ਹੈ ਔਰ ਗੁਰਮਤ ਵਿੱਚ ਵੀ ਇਹਦੀ ਸਾਰੀ ਉਦਾਹਰਣਾ ਹੈ। ਇਹਦੀ ਕਹਾਣੀ ਤਾਂ ਸੰਸਾਰ ਜਾਣਦਾ ਹੈ, ਇਹਦੀ ਕਹਾਣੀ ਤਾਂ ਸੰਸਾਰ ਜਾਣਦਾ, ਵੇਖਿਆ ਤਨ ਜੰਮਦਾ ਵੇਖਿਆ, ਪਰ ਮਨ ਜੰਮਦਾ ਕਿਸੇ ਨੇ ਵੇਖਿਆ ਨਹੀਂ। ਜੀ ਦਾ ਜਨਮ ਹੁੰਦਾ ਨਹੀਂ ਵੇਖਿਆ, ਖਰਾਬ ਕਰਦਾ ਦਿਸ ਰਿਹਾ, ਅੱਖਾਂ ਨੂੰ ਖਰਾਬ ਕਰ ਰਿਹਾ, ਕੰਨਾਂ ਨੂੰ ਖਰਾਬ ਕਰ ਰਿਹਾ, ਜੀਭ ਨੂੰ ਖਰਾਬ ਕਰ ਰਿਹਾ, ਸਾਰੇ ਸਰੀਰ ਨੂੰ ਗੰਦਾ ਕਰ ਰਿਹਾ, ਤੇ ਪਰ ਖਰਾਬੀ ਕਰਨ ਵਾਲਾ ਨਜ਼ਰ ਨਹੀਂ ਆ ਰਿਹਾ ਕਿੱਥੇ। ਇੰਨੇ ਲੁਕਮੀ ਤਨ ਦੀ ਤਹਿ ਵਿੱਚ ਵੜ ਕੇ ਦੇਖੋ, ਇਹ ਬੜੀ ਮੁਸ਼ਕਲ ਹੁੰਦੀ ਹੈ ਬਾਤ। ਗੱਲਾਂ ਅਸੀਂ ਕਰਦੇ ਹਾਂ ਵੱਡੀਆਂ ਵੱਡੀਆਂ ਮਨ ਨੂੰ ਮਾਰਨ ਦੀਆਂ, ਤੇ ਮਾਰਨ ਦੀ ਬਾਤ ਤਾਂ ਬਾਅਦ ਵਿੱਚ ਆਊਗੀ, ਪਹਿਲਾਂ ਟਿਕਾਣਾ ਤਲਬ ਜੇ ਵੀ ਹੈ ਕਿੱਥੇ, ਉਹਦੇ ਸਰੂਪ ਦਾ ਗਿਆਨ ਤਾਂ ਹਜੇ ਵੀ ਹੈ ਕਿੱਥੇ ਕਿ ਕੀ ਸਰੂਪ ਹੈ ਮਨ ਦਾ। ਜਦੋਂ ਇਹ ਗੱਲ ਆਪਾਂ ਗੁਰੂ ਸਾਹਿਬ ਨੂੰ ਪੁੱਛਾਂਗੇ ਕਿ ਗੁਰਦੇਵ ਪਾਤਸ਼ਾਹ ਤੁਸੀਂ ਗੁਰਦਾ ਗੱਡੀ ਦੇ ਮਾਲਕ ਹੋ ਗੁਰੂ ਗ੍ਰੰਥ ਸਾਹਿਬ ਜੀ, ਅਤੇ ਕਿਰਪਾ ਕਰਕੇ ਇਹ ਦੱਸੋ, ਸਾਨੂੰ ਤਾਂ ਅਗਿਆਨ ਵਿੱਚ ਇਹ ਪ੍ਰਤੀਤ ਹੁੰਦਾ ਵੀ ਕਿਸੇ ਨੇ ਦੇਖਿਆ ਹੀ ਨਹੀਂ ਮਨ ਤਨ ਵਿੱਚ। ਤਾਂ ਗੁਰੂ ਕਹੇਗਾ ਨਹੀਂ, ਐਸੀ ਬਾਤ ਨਹੀਂ, ਦੇਖਿਆ ਵੀ ਹੈ। ਕਿਸਨੇ ਦੇਖਿਆ? ਇਸ ਤਨ ਮੇ ਮਨ ਕੋਈ ਗੁਰਮੁਖ ਦੇਖਦਾ। ਕਦੋਂ? ਪਾਏ ਭਗਤ ਜਾਂ ਹੋਮੇ ਸੁੱਖ ਹੈ। ਕੀ ਤੂੰ ਹੋਮੇ ਦੇ ਸੁੱਖਣ ਲਈ ਤਿਆਰ ਹੈ? ਮਨ ਦੇ ਦੇਖਣ ਲਈ ਤਾਂ ਤਿਆਰ ਹੈ, ਸੈਂਕੜੇ ਹਜ਼ਾਰਾਂ ਲੋਕ ਤਿਆਰ ਮਨ ਦੇ ਦੇਖਣ ਲਈ, ਪਰ ਹੋਮੇ ਦੇ ਸੋਖਣ ਲਈ ਕਿਸੇ ਇੱਕ ਅੱਧੇ ਬਿਰਲਖ ਦੇ ਉੱਤੇ, ਗੁਰਮੁਖ ਦੇ ਉੱਤੇ ਕਿਰਪਾ ਹੋ ਜਾਏ, ਕਹੀ ਨਹੀਂ ਜਾ ਸਕਦੀ ਬਾਤ। ਦੂਰ ਕਰਨ ਵਾਲੀ ਪਰਮਾਤਮਾ ਤੋਂ ਸ਼ਕਤੀ ਹੋਮੇ ਹੀ ਹੈ। ਹੋਮੇ ਕਰੀ ਤਾਂ ਤੂੰ ਨਾਹੀ, ਤੂੰ ਹੋਵੇ ਹੋ ਨਾਹੇ, ਬੁੱਝੋ ਗਿਆਨੀ ਬੁੱਝਣਾ ਇਹ ਅਗਤ ਕਥਾ ਮਨਵਾਏ। ਬੇਤਾ ਹੋਮੇ ਨਿਭਾਈ ਹੈ ਕਿਸੇ ਦੇ ਸੰਸਾਰ ਵਿੱਚ, ਹੋਮੇ ਤੋਂ ਬਿਨਾਂ ਝਗੜਾ ਹੀ ਕੋਈ ਨਹੀਂ। ਇਹ ਝਗੜੇ ਦੇਸ਼ਾਂ ਦੇ ਹੋਣ, ਇਹ ਝਗੜੇ ਕੌਮਾਂ ਦੇ ਹੋਣ, ਧਰਮਾਂ ਦੇ ਹੋਣ, ਇਹ ਝਗੜੇ ਗੁਰਦੁਆਰਿਆਂ ਦੇ ਅੰਦਰ, ਕਮੇਟੀਆਂ ਦੇ ਅੰਦਰ ਹੋਣ, ਗ੍ਰੰਥੀ ਸਿੰਘਾਂ ਦੇ ਵਿੱਚ ਹੋਣ, ਤਖਤਾਂ 'ਤੇ ਹੋਣ, ਰਾਜਨੀਤਿਕ ਲੋਕਾਂ ਦੇ ਹੋਣ, ਸਭ ਹੋਮੇ ਦੇ ਝਗੜੇ।
ਜਦੋਂ ਹਉਮੈ ਮਿਟ ਗਈ ਕੋਈ ਝਗੜਾ ਨਹੀਂ। ਕਬੀਰ ਸਾਹਿਬ ਕਹਿੰਦੇ ਮੈਂ ਮੁੱਲਾਂ ਤੇ ਪੰਡਿਤ ਦੋਨਾਂ ਨੂੰ ਛੱਡ ਦਿੱਤਾ, ਦੋਨਾਂ ਤੋਂ ਪਰੇ ਹੋਇਆ ਤੇ ਮੇਰੇ ਚ ਸਾਰੇ ਝਗੜੇ ਮਿਟ ਗਏ। ਪੰਡਿਤ ਮੁੱਲਾਂ ਛੱਡ ਦੋ, ਹਮਰਾ ਝਗੜਾ ਰਹਿ। ਤੇ ਹਉਮੈ ਦੀ ਸਾਂਝ ਸਾਡੇ ਮਨ ਦੇ ਨਾਲ ਹੈ, ਇੰਨੀ ਪੱਕੀ ਸਾਂਝ ਹੈ। ਜਨਮ ਬਦਲ ਜਾਂਦੇ ਨੇ, ਹਉਮੈ ਨਹੀਂ ਬਦਲਦੇ, ਨਾਲੇ ਰਹਿੰਦੇ, ਅਗਲੇ ਜਨਮ ਚ ਨਹੀਂ ਨਾਲੇ ਚਲੇ ਗਏ। ਇਸ ਕਰਕੇ ਸਚਿਆਰ ਹੋਣ ਦੇ ਲਈ ਹਉਮੈ ਦੀ ਕੰਧ ਟੁੱਟਣੀ ਜ਼ਰੂਰੀ ਸੀ। ਸਵਾਲ ਸੀ ਜਗਿਆਸੂ ਦਾ ਕਿ ਸਚਿਆਰਾ ਹੋ ਗਿਆ, ਸਚਿਆਰ ਹੋਵਾਂ ਕਿਵੇਂ? ਤੇ ਕੂੜ ਦੀ ਜਿਹੜੀ ਹਉਮੈ ਦੀ ਕੰਧ ਹੈ ਇਹ ਕਿਵੇਂ ਟੱਟੇ? ਕਿਵ ਸਚਿਆਰਾ ਹੋਈ ਹੈ ਤੇ ਕੂੜਿਆ ਟੁੱਟੇ ਪਾਲ, ਮਰਗ ਦੇ ਹੁਕਮ ਰਜਾਈ ਚੱਲਣਾ ਨਾ ਨਿਕਲ ਗਿਆ ਹੁਕਮ ਦੇ ਵਿੱਚ। ਇਸ ਕਰਕੇ ਸਾਰੇ ਝਗੜੇ ਜਿਹੜੇ ਨੇ ਉਹ ਹਉਮੈ ਦੇ ਵਿੱਚ, ਹਉਮੈ ਵਿੱਚ ਆ ਕੇ ਕਿਸੇ ਸਤਪੁਰਸ਼ ਦੀ ਕਹਾਣੀ ਲਓ ਜਿਹਦੀ ਹਉਮੈ ਨਿਕਲੀ ਹੈ। ਵਾਹਿਗੁਰੂ ਕਿਰਪਾ ਕਰੇ ਐਸੇ ਸਤਪੁਰਸ਼ ਗੁਰਮੁਖਾਂ ਦੇ ਚਰਨ ਸੀਸ ਝੁਕਦਾ। ਇੱਕ ਸੰਤ ਬਾਬਾ ਅਜੀਤ ਸਿੰਘ ਜੀ ਨਥਲਪੁਰ ਵਾਲੇ ਮਹਾਂਪੁਰਸ਼ ਹੋਏ, 4 ਸਾਲ ਦਾਸ ਨੂੰ ਵੀ ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਹੁੰਦੇ ਰਹੇ, ਕੋਈ ਪੂਰਵਲਾ ਕਰਮ ਸੀ। ਅਤੇ ਇਹੋ ਜਿਹੇ ਮਹਾਂਪੁਰਸ਼ ਜਿਨ੍ਹਾਂ ਨੂੰ ਬ੍ਰਹਮ ਗਿਆਨੀਆਂ ਨੇ ਤਸਦੀਕ ਕੀਤਾ ਕਿ ਇਹ ਬ੍ਰਹਮ ਗਿਆਨੀ ਮਹਾਂਪੁਰਸ਼, ਬ੍ਰਹਮ ਗਿਆਨੀ ਕੀ ਗੱਲ, ਬ੍ਰਹਮ ਗਿਆਨੀ। ਉਹਨਾਂ ਦੇ ਵਿੱਚ ਹਉਮੈ ਨਿਕਲੀ ਹੋਈ, ਤਨ ਦੇ ਵਿੱਚ ਤਾਂ ਮਨ ਉਹਨਾਂ ਦੇ ਵੀ ਸੀ, ਹਉਮੈ ਤੋਂ ਰਹਿਤ ਮਨ ਸੀ। ਇਸ ਤਨ ਮੈਂ ਮਨ ਕੋਈ ਗੁਰਮੁਖ ਦੇਖਿਆ, ਕਿਸੇ ਗੁਰਮੁਖ ਨੇ ਦੇਖ ਲਿਆ। ਉਹਨਾਂ ਦੀ ਮਹਾਨਤਾ ਇਸ ਗੱਲ ਵਿੱਚ ਪ੍ਰਸਿੱਧ ਹੋਈ ਕਿ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਸ਼ ਉਹ ਚੱਲ ਕੇ ਉਹਨਾਂ ਦੀ ਦੀਦਾਰ ਕਰਨ ਵਾਸਤੇ ਜਾਂਦੇ ਕਿ ਨਸਲਪੁਰ ਦੇ ਅੰਦਰ ਕੋਈ ਮਹਾਂਪੁਰਸ਼ ਹੈ। ਅਤੇ ਕਲੇਰਾਂ ਵਾਲੇ ਮਹਾਂਪੁਰਸ਼ ਸੰਤ ਬਾਬਾ ਆਨੰਦ ਸਿੰਘ ਜੀ ਉਹਨਾਂ ਦੇ ਦੀਦਾਰ ਕਰਦੇ ਹੈ। ਹਰਖੋਵਾਲ ਵਾਲੇ ਮਹਾਂਪੁਰਸ਼ ਦੀਦਾਰ ਕਰਨ ਵਾਸਤੇ ਉਹ ਵੀ ਉਹਨਾਂ ਦੇ ਉੱਥੇ ਪਹੁੰਚਦੇ ਹੈ। ਸੰਤ ਬਾਬਾ ਜਵਾਲਾ ਸਿੰਘ ਜੀ ਬੜੇ ਸਤਿਕਾਰਯੋਗ ਮਹਾਂਪੁਰਸ਼, ਸਿੱਖ ਜਗਤ ਦੀਆਂ ਪ੍ਰਸਿੱਧ ਹਸਤੀਆਂ। ਔਰ ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਸ਼, ਨਾਭਾ ਸਾਹਿਬ ਜਥਾ ਹਰ ਸਾਲ ਜਾਂਦਾ ਸੀ, ਉੱਥੇ ਪਹੁੰਚਿਆ ਹੋਇਆ, ਸਵੇਰ ਦੀ ਕਥਾ ਹੋ ਗਈ। ਮਹਾਂਪੁਰਸ਼ਾਂ ਨੇ ਸ਼ਾਮ ਦੀ ਕਥਾ 'ਤੇ ਫਿਰ ਹਾਜ਼ਰ ਹੋਣਾ ਸੀ। ਸਿੰਘ ਆਪਣੀ ਸੰਥਿਆ ਪਕਾਉਣ ਲੱਗ ਪਏ, 4-5 ਕੁ ਸਿੰਘਾਂ ਨੂੰ ਨਾਲ ਲੈ ਕੇ ਮਹਾਂਪੁਰਸ਼ ਨਾਭਾ ਸਾਹਿਬ ਦੇ ਨਾਲ ਹੀ ਉੱਥੇ ਰੋਡ ਹੈ, ਉੱਥੇ ਆ ਕੇ ਬੱਸ ਚੜ੍ਹ ਗਏ। ਉਹਨਾਂ ਨੂੰ ਇਹ ਖਿਆਲ ਨਹੀਂ ਸੀ ਹੁੰਦਾ, ਬੜੇ ਸਾਦੇ ਸੀ ਮਹਾਂਪੁਰਸ਼ ਸਾਡੇ। ਉਹਨਾਂ ਨੂੰ ਇਹ ਨਹੀਂ ਸੀ ਵੀ ਮੈਂ ਬੱਸ ਵਿੱਚ ਜਾਊਂਗਾ, ਲੋਕ ਕਹਿਣਗੇ ਸੰਤ ਬੱਸ ਚੜ੍ਹਿਆ ਜਾ ਰਿਹਾ, ਇਹ ਨਹੀਂ ਸੀ, ਨੇੜੇ ਨਹੀਂ ਸੀ ਹੋਣੇ। ਇਹ ਤਾਂ ਹਉਮੈ ਦੀ ਬੱਸ ਚੜ੍ਹਨ ਦੇ ਕਿ ਮੈਂ ਸੰਤ ਹੋ ਗਏ, ਬੱਸ ਚੜ੍ਹਿਆ ਲੋਕ ਕਹਿਣਗੇ ਸੰਤ ਬੱਸ ਦੇ ਵਿੱਚ ਹੈ। ਅਤੇ ਉਹਨਾਂ ਦੇ ਨਾਲ ਭਾਈ ਕਰਮ ਸਿੰਘ ਜੀ ਮਹਾਂਪੁਰਸ਼ਾਂ ਦੇ ਗੜਬਈ, ਉਹਨਾਂ ਨੂੰ ਕਿਰਪਾਨਧਾਰੀ ਵੀ ਕਹਿੰਦੇ ਸੀ। ਬਾਬਾ ਹਰੀ ਸਿੰਘ ਪਨਿਆਲੀ ਵਾਲੇ ਇਹ ਵੀ ਨਾਲ ਸਨ, ਉਹਨਾਂ ਦੇ ਇੱਥੇ ਪਰਿਵਾਰ ਵੀ ਹੈ ਵੈਨਕੂਵਰ ਦੇ ਵਿੱਚ, ਸ਼ਾਇਦ ਕੋਈ ਪਰਿਵਾਰ ਦੇ ਮੈਂਬਰ ਬੈਠੇ ਵੀ ਹੋਣ। ਬਾਬਾ ਹਰੀ ਸਿੰਘ ਵੀ ਨਾਲ ਸਨ ਅਤੇ 1-2 ਹੋਰ ਸਿੰਘ ਜਿਹੜੇ ਮੈਂ ਉਹਨਾਂ ਦੇ ਇਸ ਵੇਲੇ ਮੈਨੂੰ ਨਾਮ ਦੱਸ ਸਕਦੇ ਕਿਹੜੇ ਕਿਹੜੇ ਸਨ। ਮਹਾਂਪੁਰਖਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਥੇ ਅਸਥਾਨ 'ਤੇ ਅਰਦਾਸ ਕਰਕੇ ਚੱਲੇ, ਫਤਿਹਗੜ੍ਹ ਸਾਹਿਬ ਪਹੁੰਚੇ। ਫਤਿਹਗੜ੍ਹ ਸਾਹਿਬ ਪਹੁੰਚ ਕੇ ਸਾਹਿਬਜ਼ਾਦਿਆਂ ਦੇ ਨਮਸਕਾਰ ਕੀਤੀ, ਅਰਦਾਸ ਕੀਤੀ। ਜਦੋਂ ਬਾਹਰ ਨਿਕਲੇ
ਤਾਂ ਅਚਾਨਕ ਹੀ ਦੇਖਿਆ ਵੀ ਪਰਿਵਾਰ ਦੇ ਮੈਂਬਰ ਮਹਾਂਪੁਰਸ਼ਾਂ ਦੀ ਨੂੰਹ ਰਾਣੀ ਗੋਦ ਵਿੱਚ ਮਹਾਂਪੁਰਸ਼ਾਂ ਦਾ ਪੁੱਤਰ ਹੈ, ਅਜੇ ਮਹੀਨਿਆਂ ਦਾ ਛੋਟੀ ਅਵਸਥਾ ਹੈ, ਅਤੇ ਉਹ ਬੀਬੀ ਗਦਗਦ ਹੋ ਗਈ। ਉਹਨੂੰ ਨਹੀਂ ਸੀ ਪਤਾ ਅਚਾਨਕ ਮਹਾਂਪੁਰਸ਼ ਮਿਲਣਗੇ। ਫਤਿਹ ਬੁਲਾਈ ਅਤੇ ਬੀਬਾ ਜੀ ਨੇ ਪੁੱਛਿਆ, ਕਹਿਣ ਲੱਗੀ ਮਹਾਰਾਜ ਵੀ ਆਹ ਜਿਹੜੀ ਤੁਹਾਡੀ ਅੰਸ਼ ਬੰਸ਼ ਮੇਰੀ ਗੋਦ ਵਿੱਚ ਹੈ, ਤੁਹਾਡਾ ਪੁੱਤਰ ਹੈ, ਵੀ ਇਹ ਦੱਸੋ ਵੀ ਵੱਡਾ ਹੋ ਕੇ ਕੀ ਬਣੂੰਗਾ। ਇਹ ਸੰਤ ਕਹਿੰਦੇ ਮੈਂ ਜੋਤਸ਼ੀ ਹਾਂ, ਅਤੇ ਪਹਿਲਾਂ ਤਾਂ ਇਹ ਜਵਾਬ ਦਿੱਤਾ, ਫਿਰ ਬੱਚੇ ਨੂੰ ਪਿਆਰ ਦੇ ਕੇ ਸਿਰ 'ਤੇ ਹੱਥ ਰੱਖ ਕੇ ਕਹਿੰਦੇ ਗਿਆਨੀ ਬਣੂੰਗਾ ਬਹੁਤ ਵੱਡਾ। ਉਹ ਹੁਣ ਸੰਤ ਗਿਆਨੀ ਅਵਤਾਰ ਸਿੰਘ ਜੀ ਮਹਾਂਪੁਰਖਾਂ ਦੇ ਪੋਤਰੇ ਨੇ, ਸੰਤ ਗਿਆਨੀ ਗੁਰਬਚਨ ਸਿੰਘ ਜੀ ਦੇ, ਇਹ ਫਤਿਹਗੜ੍ਹ ਸਾਹਿਬ ਬਖਸ਼ਿਸ਼ ਹੋ ਗਈ। ਅਤੇ ਇੱਥੋਂ ਬੱਸ ਚੜ੍ਹ ਕੇ ਫਿਰ ਮਹਾਂਪੁਰਖ ਅੱਗੇ ਚੱਲ ਪਏ, ਮਰਿੰਡੇ ਉੱਤਰ ਗਏ। ਇਹ ਮਰਿੰਡੇ ਉੱਤਰ ਕੇ ਉੱਥੇ ਵਿੱਚ ਭੜੇ ਸਿੱਧੀ ਰਸਤੇ ਤੋਂ ਬਿਨਾਂ ਹੀ ਖੇਤਾਂ ਦੇ ਵਿੱਚ ਨੂੰ ਹੋ ਕੇ ਮਹਾਂਪੁਰਸ਼ ਚੱਲ ਪਏ। ਮਰਿੰਡੇ ਦੇ ਨਾਲ ਹੀ ਇੱਕ ਜਗ੍ਹਾ, ਉੱਥੇ ਆਮ ਕਰਕੇ ਬਾਗਾਂ ਵਾਲਾ ਇਹਨੂੰ ਤਾਂ ਹੀ ਕਹਿੰਦੇ ਸੀ, ਅੰਬਾਂ ਦੇ ਪੇੜ ਬਹੁਤ ਹੁੰਦੇ ਸੀ, ਕਿਸੇ ਜ਼ਿਮੀਂਦਾਰ ਕੋਲ 10 ਬੂਟੇ, ਕਿਸੇ ਕੋਲ 20 ਹੈ, ਕਿਸੇ ਕੋਲ 50 ਹੈ। ਜ਼ਿਮੀਂਦਾਰ ਖੜ੍ਹਾ ਸੀ ਉੱਥੇ ਛੋਟੀ ਜਿਹੀ ਮੰਜੀ, ਅਤੇ ਮਹਾਂਪੁਰਖ ਉੱਥੇ ਨੇਤਰ ਬੰਦ ਕਰਕੇ ਖੜ੍ਹ ਗਏ, ਦੋਵੇਂ ਹੱਥ ਜੋੜ ਕੇ ਕੁਝ ਮਿੰਟ ਖੜ੍ਹੇ ਰਹੇ। ਜਥੇ ਵਾਲੇ ਸਿੰਘ ਵੀ ਖੜ੍ਹੇ ਰਹੇ, ਫਿਰ ਨੇਤਰ ਖੋਲ੍ਹੇ ਅਤੇ ਸਿੰਘਾਂ ਨੇ ਪੁੱਛਿਆ, ਮਹਾਰਾਜ ਵੀ ਇਹ ਕਿਆ ਬਾਤ ਹੈ, ਤੁਸੀਂ ਨੇਤਰ ਬੰਦ ਕਰਕੇ ਖੜ੍ਹ ਰਹੇ, ਬਾਣੀ ਪੜ੍ਹ ਰਹੇ ਸੀ? ਕਹਿੰਦੇ ਮੈਂ ਦੇਖ ਰਿਹਾ ਸੀ ਵੀ ਜਿਨ੍ਹਾਂ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ, ਵੀ ਕਿੰਨਾ ਕੁ ਪ੍ਰਕਾਸ਼ ਹੈ। ਇਹ ਇੰਨੇ ਹੀ ਸ਼ਬਦ, ਜਿੰਨਾ ਸ਼ਬਦ ਕਿਹਾ ਸੀ ਸੰਤਾਂ ਨੇ ਮੈਂ ਉਨਾ ਹੀ ਕਹਾਂ। ਕਹਿੰਦੇ ਮੈਂ ਦੇਖ ਰਿਹਾ ਕਿੰਨਾ ਕੁ ਪ੍ਰਕਾਸ਼ ਹੈ। ਕਹਿੰਦੇ ਜੀ ਕਿੰਨਾ ਹੈ? ਮਹਾਂਪੁਰਸ਼ ਕਹਿੰਦੇ ਬੇਅੰਤ। ਇਹ ਬਚਨ ਕਹਿ ਕੇ ਮਹਾਂਪੁਰਸ਼ ਉਹਨੂੰ ਜ਼ਿਮੀਂਦਾਰ ਨੂੰ ਕਹਿਣ ਲੱਗੇ, ਕਹਿੰਦੇ ਭਾਈ ਜੇ ਤੂੰ ਆ ਗਿਆ ਜਿਵੇਂ ਤੇਰੀ ਮੰਜੀ 'ਤੇ ਬਹਿ ਜਾ ਮੈਂ। ਮਹਾਂਪੁਰਸ਼ ਕਹਿ ਇਹ ਬਚਨ ਸੁਣ ਕੇ ਜ਼ਿਮੀਂਦਾਰ ਕਹਿਣ ਲੱਗਿਆ, ਮਹਾਰਾਜ ਤੁਹਾਡੇ ਬਹਿਣ ਦੇ ਲਾਇਕ ਨਹੀਂ ਮੰਜੀ, ਮੈਂ ਮੰਜਾ ਵੀ ਲੈ ਕੇ ਆਉਣਾ, ਬਿਸਤਰਾ ਲੈ ਕੇ ਆਉਣਾ, ਥੋੜ੍ਹਾ ਜਿਹਾ ਇੰਤਜ਼ਾਰ ਕਰੋ। ਕਹਿੰਦੇ ਨਹੀਂ ਨਹੀਂ ਬਸ ਤੂੰ ਆ ਗਿਆ ਦੇ, ਜੇ ਕਹੇ ਮੈਂ ਇਹਦੇ 'ਤੇ ਬਹਿ ਜਾ। ਕਹਿੰਦੇ ਮਹਾਰਾਜ ਬਹਿ ਜਾ ਤੁਹਾਡਾ। ਭਾਈ ਹਰੀ ਸਿੰਘ ਨੂੰ ਕਹਿੰਦੇ ਜਾ ਸੰਤਾਂ ਨੂੰ ਬੁਲਾ ਕੇ ਲਿਆ। ਇੱਥੇ ਇੱਕ ਅੰਦਾਜ਼ਾ ਲਾਓ ਵੀ ਐਡੇ ਵੱਡੇ ਮਹਾਂਪੁਰਸ਼ ਸੰਤ ਬਾਬਾ ਅਜੀਤ ਸਿੰਘ ਨੂੰ, ਇਹ ਵੀ ਕੋਈ ਹਸਤੀ ਸੀ ਜਿਹੜੀ ਇਹ ਸੁਨੇਹਾ ਦੇ ਸਕਦੀ, ਵੀ ਬੁਲਾ ਕੇ ਇੱਥੇ ਲੈ ਗਿਆ। ਹੋਮੇ ਨਾ ਉੱਥੇ ਆ ਨਾ ਉੱਥੇ ਬੈਠ ਗਏ ਅਤੇ ਬਾਬਾ ਹਰੀ ਸਿੰਘ ਪਨਿਆਰੀ ਵਾਲੇ ਉਹਨਾਂ ਨੇ ਜਾ ਕੇ ਕਿਹਾ, ਮਹਾਰਾਜ ਜੀ ਨੇ ਨਮਸਕਾਰ ਕੀਤੀ ਕਿ ਤੁਹਾਡੇ ਦਰਸ਼ਨ ਕਰਨ ਵਾਸਤੇ ਪਿੰਡਰਾਂ ਵਾਲੇ ਸੰਤ ਆਏ। ਕਹਿੰਦੇ ਗਿਆਨੀ ਜੀ ਆਇਆ? ਇਹ ਸ਼ਬਦ ਇਹ ਸੀ, ਉਹੀ ਸ਼ਬਦ ਵਰਤੇ ਜਾਣ ਜਿਹੜੇ ਮੈਂ ਸੁਣੇ। ਇਹ ਗਿਆਨੀ ਜੀ ਆਇਆ? ਕਹਿੰਦੇ ਕਹਿੰਦੇ ਥੋੜ੍ਹਾ ਜਿਹਾ ਠਹਿਰ ਜਾ, ਬਹਿ ਜਾ। ਕਹਿੰਦੇ ਮੇਰਾ ਠਾਕਰ ਆਇਆ, ਅਗਲਾ ਸ਼ਬਦ ਸੀ, ਮੇਰਾ ਠਾਕਰ ਆਇਆ ਫਿਰ ਭੋਗ ਲਾਉਣ ਵਾਸਤੇ ਮੈਨੂੰ ਲੈ ਲੈਣ ਦੇ, ਕੁਛ ਲੰਗਰ ਤਿਆਰ ਕਰਾਉਣ ਲੱਗ ਗਏ। ਟਾਈਮ ਤਾਂ ਲੱਗਣਾ ਹੀ ਸੀ, ਲੂਣ ਹਲਦੀ ਤੋਂ ਬਿਨਾਂ ਖਾਂਦੇ ਨਹੀਂ ਸੀ। ਲੂਣ ਹਲਦੀ ਵਾਲਾ ਲੰਗਰ ਤਿਆਰ ਕੀਤਾ, ਬਾਲਟੀ ਫੜੀ, ਭਾਈ ਹਰੀ ਸਿੰਘ ਨੇ ਵੀ ਚੁੱਕ ਲਈ ਅਤੇ ਤੁਰੇ ਆ ਗਏ ਸੰਤ, ਆਪ ਤੁਰੇ ਆ ਗਏ। ਉੱਧਰ ਜੇ ਹੋਮੇ ਹੁੰਦੀ ਤਾਂ ਬਾਲਟੀਆਂ ਚੁੱਕ ਕੇ ਨਹੀਂ ਸੀ ਤੁਰ ਸਕਦੇ, ਸੇਵਾਦਾਰ ਲੈ ਕੇ ਆਉਂਦੇ। ਹੋਮੇ ਉੱਥੇ ਵੀ ਨਹੀਂ ਸੀ ਅਤੇ ਹੋਮੇ ਉੱਥੇ ਵੀ ਨਹੀਂ ਹੈ। ਅਤੇ ਹੁਣ ਮੇਲ ਕਿਵੇਂ ਹੋ ਰਿਹਾ? ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਦੋਨੇ ਪਾਸੇ ਗੁਰੂ ਦਾ ਪਿਆਰ ਹੈ। ਮਹਾਂਪੁਰਸ਼ ਨੇੜੇ ਆਏ, ਬਿਰਧ ਅਵਸਥਾ ਸੀ ਅਤੇ ਸੰਤ ਗਿਆਨੀ ਗੁਰਬਚਨ ਸਿੰਘ ਉੱਠ ਕੇ ਖੜ੍ਹੇ ਹੋ ਗਏ, ਖੜ੍ਹੇ ਹੋ ਕੇ ਸਤਿਕਾਰ ਕੀਤਾ, ਬੈਠ ਗਏ। ਕਹਿੰਦੇ ਜੀ ਪਹਿਲਾਂ ਪ੍ਰਸ਼ਾਦਾ ਛਕ ਲਓ। ਕਹਿੰਦੇ ਮਹਾਂਪੁਰਸ਼ਾਂ ਨੇ ਆਪ ਵਰਤਾਇਆ, ਨਸਲਪੁਰ ਵਾਲਿਆਂ ਨੇ। ਮਹਾਂਪੁਰਸ਼ ਚੌਂਕੜਾ ਮਾਰ ਕੇ ਬਹਿ ਗਏ, ਸਿੰਘ ਬਹਿ ਗਏ, ਪ੍ਰਸ਼ਾਦਾ ਛਕੇ। ਪ੍ਰਸ਼ਾਦਾ ਛਕਣ ਤੋਂ ਬਾਅਦ ਸੀ ਗੱਲ ਕੋਈ ਵਚਨ ਬਲਾਸ ਕਰਨ ਦੀ। ਸਿੰਘਾਂ ਨੂੰ ਤਾਂ ਇਹ ਸੀ ਵੀ ਕੋਈ ਵਚਨ ਕਰਨਗੇ,
महापुरखा ने तो चौंकड़ा अपना इस हिसाब सिर मारिया कि अपने दोने चरण जेड़े से वो चौंकड़े दे काबू करके वो उत्ते चोला वो चोले का पड़दा करके संत बाबा अजीत सिंह जी का गोड्या तो जेड़ा झग्गा उच्चे होंदा सी चोला तो है नहीं सी आम सादा कुर्ता होंदा सी वह भी गोड्या के उपर होंदा सी पजामा है गोडे नंगे सी। महापुरख उन्होंने दर्शन करके और उन्होंने बरती हुई कला तो प्रभावित होकर पिंडे महापुरुष गुरबाणी के आधारित कि गुरसिखा की हर धूड़ दे बचन हिरदे धारण करके महापुरखा दे इस तरह सत्कार करके चरणों हाथ ला के अपने मत्थे लाया एडे वे कट्ट ख्याल सन के ना पायरी हाथ लाने विश्वास तो ना लाने के पर करनी वाले गुरसिखा के अगे झुकन के कोई होमे नहीं थी। बाबा अजीत सिंह ने जो देखा भी मैनू इन्होंने मत्था टेक दिता वो हूँ उन्होंने चरण लभण के चरण लभण आ क्योंकि वह चौंकड़े काबू किए वह गोडे के उत्ते मत्था टेक रहे ये खुड़ थोड़ा चिरता ऐसा होंगे रहा कोई बचन नहीं होया जग्यासु समझते सन कोई बचन होएगा ते पर जेड़ी अवस्था दे मन मना दे नाल गल कर लेंदा है दोनों की अवस्था सी इस करके जबान की लोड़ नहीं सी पै रही गल्लां तां होईयां पर जबान तो बिना होईयां केड़ियां केड़ियां होईयां ये कोई नहीं दस सकता दोने महापुरश जाण बस ये तो बात इस तरह की है ये नाल दी गल समझण वास्ते। तो एक दिन फरीद साहब के मन के ख्याल आया ऐसा कि मैं कबीर साहब के दर्शन करूँ कंसी के अंदर रह रहे देखो तारीखा वाले का तो रौला गौला है भी वह भगत फलाने थान जमया से वह इन्नी उम्र से ये बरीकी जी है ना इन्हें बहुत गड़बड़ की हुई है तारीख एक नहीं है ये दसा दी वक्रिया वक्रिया मन के ख्याल किया कि एडा वड्डा कबीर साहब भगत है ब्रह्म ज्ञानी दर्शन करिए मिलना चाहिए वो चल पे कंसी कबीर साहब के दर्शन करने वास्ते ते कबीर साहब अपने शिष्य नूं कहण लगे कहिंदे भी फरीद साहब आ रहे हैं दर्शन देने वास्ते भी अपना धर्म बनता है आप अगे होके स्वागत करके उन्होंने लैके आइए बड़े खुश है कहिंदे जी बहुत बड़ी महान कृपा होगी दो ब्रह्म ज्ञानियों का मिलना जिज्ञासुआ लिए तो लाभ ही लाभ है संत मिले कुछ सुनिया करिए कुछ सुनोगे कुछ कहोगे। कबीर साहब अगे गए फरीद साहब नूं अगे होके बड़े सत्कार नाल आदर सहित लैके आए शाम का वक्त ही प्रसाद पानी पाया उस तों बाद चौंकड़ी मार के दोनों जने बैठ गए कबीर भी और फरीद भी जिज्ञासु लगे इंतजार करन कोई ब्रह्म की गल चलेगी कोई विचार शुरू होगी सारी रात दोने अपने अपने चौंकड़े दे विच स्थित होके बैठे रहे ना कबीर ने फरीद नूं बुलाया ना फरीद ने कबीर नूं बुलाया जिज्ञासु खफा हो गए जिहड़े फरीद साहब नाल आए वह भी तंग जिहड़े कबीर साहब दे नाल बैठे असा लई वह भी तंग कह कुछ नहीं रहे मन दे विच विचारां चल रही हैं भी इन्हां दे कट्ठे होण दा फायदे की सी जे गल्ले नहीं करनी एक दूजे नाल चौंकड़े मार के भजन तां करदे ही नहीं वो जंगलां च कर रहा है ये इत्थे करदे। सवेर दा वक्त होया फरीद साहब कहण लगे कबीर साहब हुण आग्या दिओ कहिंदे जी आग्या परमेश्वर दी चलो दस करमा अगे गए छड के वापस आ गए। कबीर साहब नूं कबीर दे शिष्य उही सवाल पुछदे ने फरीद साहब नूं फरीद दे शिष्य उही सवाल पुछदे है कि जी जे तुसीं आपस विच बोलना ही नहीं सी तां तुहाडे इकट्ठे होण दा की फायदा है जवाब कबीर दा भी उही ते जवाब फरीद दा भी उही की जवाब सी कहण लगे भी तुहानूं कौण कहिंदा भी असीं गल्लां नहीं कीतियां असी तो सारी रात रज रज के गल्लां कीतियां जीवन भर दियां कहिंदे जी जबान ते तो बोले नहीं कहिंदे जबान ते ओ बोले जिहड़ा मन की गल नहीं समझ सकता
मैं मन दे विच संकल्प करता सी उदा उत्तर फरीद साहब संकल्प करता उदा उत्तर मैं दिंदा सी। इतना गोश्त सारी रात चलती रही है साढ़े आनंद तो। सो इस करके जिथे मन की गल मन समझ ले उत्थे तन खिचल करने की लोड़ नहीं होती। मन की बात सी भी भैन नानकी कहती सी वीरिया आ जिहड़ा फुलका तवे दे उत्ते पाया ना तेरे वास्ते, और याद रखी ये फुलका मैं किसी होर नूं देना नहीं हुण, ये तेरे वास्ते कढ दित्ता। आ जा रोटी पकदे पकदे फुलका पकदे पकदे मेरे वीरिया तू इत्थे मेरे कोल आ जाना चाहिए। केड़ी वैलनेस सी। गुरु नानक कहंदे ने भैने सत करतार, भुख बड़ी लगी है भैने रोटी तैयार है, हाँ मेरिया तैयार है। मन की बात जिथे समझी जाए उथे शरीर में खेचल करने की कोई लोड़ नहीं। महापुरुष दोने थोड़ा चिर बैठे उदों बाद नसल पर वाले महापुरुष इन्होंने जान तो पहला संत ज्ञानी गुरबचन सिंह जी ने जिमें बच्चे गोद में लैके प्यार करी दा ना दोनों बाहों के कंधे संतों का घुट के शीस अपनी छाती ना ला के प्यार किया तो उठ के चल गए। तो अज के समय के अंदर संत शब्द लैण नूं भी एक किस्म का अपराध मनन लग पे कुछ लोग। संत शब्द कह दिता, मेरा ख्याल है भी बिजली का करंट अजे घट लगता होगा, संत शब्द कहण दे नाल करंट ज्यादा लग जाता है। संत की साखी सुना दिती, लो जी किसे गुरु की गल नहीं की, कोई बाणी की गल नहीं, संतां दीआं गल्लां करदे रहे, चोरां दीआं गल्लां करिए होर, गुरबाणी दी सारियां तां संतां दीआं गल्लां। गुरबाणी पढ़ने वाला तां संतां दी गल करे बिना रह नहीं सकदा, वो संत ही सारे पंद्रह। इस करके एक द्वैशी है कर देनी चाहिए। गुरबाणी के अंदर जाता सीधे तौर पर परमात्मा की सिफत है, परमात्मा की सिफत करने वाले की सिफत है, परमात्मा के नाम की सिफत है, और बात दसो कड़ी है। और गुरु तेग बहादुर साहब के अखीरले बोल से भी नाम रहो साधु रहे रहे हो गुरु गोबिंद, तीन चीजा रहनगियां हमेशा संसार। महापुरुष उन्हें प्यार देके उठ के नसल पर दे रस्ते पै गए। महापुरुष जोड़ा पाया ये तुरन लगे तो करम सिंह का सुभाव साढ़े जथे बेच थोड़ा जा बड़ा इस तरह का सुभाव से, महापुरुषों भी खुलियां गल्लां कर लेना। तो कह लगे जी आह कि गल हो दसो, पंथ दे विच एडा बड़ा माण सत्कार तुहानू प्राप्त, बच्चों वांगू तुहानू बुकल च लैके प्यार करन लग गए, तुसी घट सी इन्हां नालों। महापुरुष कहिंदे करम सिंह जबान संभाल, ये बचन दुबारे नहीं करना। वो पै एडा सी पैसे कहने महाराज कोई गलत गल कही, कहिंदे बहुत गलत कर गई, तेनू पता है भी उन्होंने मेरा शीस छाती नाल क्यों लाया, बुकल च मैनू क्यों लिया, पता है तेनू? कहते नहीं। कहते फिर अणजाण बने दे गल नहीं करी जाती। कहते महाराज फिर भरम दूर हो जाऊगा भी आप कृपा करके दस दौ। कहते नाभा साहब मैं अरदास करके चलिया सी गरीब नवाज, ऐ गुरु तेग बहादुर, ऐ गुरु कलगीधर पातशाह, गुरु गोबिंद सिंह साहब, गुरु नानक साहब, तेरे संत की इन्नी उपमा सुनी है, जे संत ब्रह्म ज्ञानी है तो फिर मैं इतों गफा छक के नहीं चलिया, मेरा प्रशादा वो तैयार करके लैके आओ। पहली बात ये। दूसरी बात, प्रशादा छका के मैनू प्यार देन, क्योंकि उम्र दे विच बड़े ते करनी दे विच बड़े। कहिंदे दो ही तो गल्लां कीतियां, मैं तो इसे काम वास्ते आया सी। ना होमे उधर सी ना होमे उधर सी, काम तो होमे ने बिगाड़िया। इस तन में मन कोई गुरमुख देखे, गुरमुख श्री संत बाबा अजीत सिंह जी, गुरमुख श्री संत ज्ञानी गुरबचन सिंह जी,
तन दे विच मन नूं देखिया सी किथे की नहीं तां साड़ी हालत उही है जिहड़ी कल महापुरखां दा वचन आप जी ने सुनाया सी ई मन शताना बेईमाना मर जा मगरों लह जा ਉਹ ਨਿੱਤ ਸਿਆਪੇ ਕਰਦਾ ਰਹਿਣਾ ਪਲ ਦੋ ਪਲ ਤਾਂ ਬਹਿ ਜਾ ਲੱਖ 84 ਭੌਂਦਾ ਫਿਰਦਾ ਸਿੱਧੇ ਰਸਤੇ ਪੈ ਜਾ ਦਾਸਾ ਤੇਰੇ ਸਾਥੀ ਚੱਲ ਕੇ ਤੂੰ ਨਾ ਪਿੱਛੇ ਰਹਿ ਜਾ ਮੰਦਰ ਦਾ ਇਹ ਤੇ ਹੁਣ ਬਾਤ ਹੈ ਕੱਲ ਵਿਚਾਰ ਇਹ ਆਪ ਜੀ ਨੇ ਸੁਣੀ ਹੈ ਵੀ ਮਾਨ ਪੰਜੇ ਤੱਤਾਂ ਦੀ ਸਤੋ ਬਈ ਅੰਸ਼ ਤੋਂ ਜਨਮ ਲੈਂਦਾ ਜਨਮ ਦਵਾਉਣ ਵਾਲਾ ਦਵਾਉਂਦਾ ਆਪਣੇ ਆਪ ਨਹੀਂ ਜਾਂਦਾ ਪੰਜੇ ਤੱਤ ਕਿਹੜੇ ਸੂਖਮ ਪੰਜੇ ਸੂਖਮ ਤੱਤਾਂ ਦੀ ਉਹ ਵੀ ਸਤੋ ਵੀ ਅੰਸ਼ ਹੋਰ ਵੀ ਬਰੀਕ ਹੈ ਇਹ ਬਾਤ ਤੱਤਾਂ ਦੇ ਵਿੱਚ ਤਿੰਨ ਅੰਸ਼ਾਂ ਰਜੋਗੁਣ ਸਤੋਗੁਣ ਤਮੋਗੁਣ ਸੂਖਮ ਤੱਤਾਂ ਦੀ ਸਤੋ ਵੀ ਅੰਸ਼ ਨੂੰ ਜੋੜ ਕੇ ਪਰਮਾਤਮਾ ਮਨ ਪੈਦਾ ਕਰਦਾ ਮਨ ਬਣਾਉਂਦਾ ਹੈ ਸਤੋ ਅੰਸ਼ ਬੋਧਨ ਕੀ ਜੋ ਹੈ ਤਾਂ ਤੇ ਅੰਤ ਹੈ ਕਰਨ ਵਹਿਓ ਹੈ ਔਰ ਫਿਰ ਇਹ ਹੈ ਕਿ ਰਾਗ ਦਵੈ ਸੋ ਕੋਖ ਸਤਾ ਦੇ ਸੋਭੀ ਰਾਵਰੋ ਰੂਪ ਨਾ ਤਾ ਦੇ ਇਹ ਰਾਗ ਔਰ ਦਵੈਸ਼ ਰਾਗ ਕਹਿੰਦੇ ਪ੍ਰੇਮ ਨੂੰ ਦਵੈਸ਼ ਕਹਿੰਦੇ ਨਫ਼ਰਤ ਨੂੰ ਇਹ ਦੋਨਾਂ ਦਾ ਘਰ ਬਣਿਆ ਹੋਇਆ ਹੈ ਘਰ ਦੀ ਗੱਲ ਚੱਲ ਰਹੀ ਸੀ ਨਾ ਗੁਰਬਾਣੀ ਦੀ ਇਹ ਦੋਨਾਂ ਦਾ ਹੀ ਘਰ ਹੈ ਰਾਗ ਦਾ ਵੀ ਦਵੈਸ਼ ਦਾ ਵੀ ਘਰ ਹੈ ਜਿਸ ਘਰ ਦੇ ਵਿੱਚ ਜੋ ਕੁਛ ਹੁੰਦਾ ਹੈ ਉਹੀ ਨਿਕਲੇਗਾ ਮਨ ਦੇ ਘਰ ਇਹਦੇ ਵਿੱਚ ਹੈ ਕੀ ਉਹ ਕਿਸੇ ਵਾਸਤੇ ਪਿਆਰ ਕਿਸੇ ਵਾਸਤੇ ਨਫ਼ਰਤ ਸੰਸਾਰ ਚੱਲ ਰਿਹਾ ਇਹਦੇ ਨਾਲ ਇਹਨੂੰ ਕਹਿੰਦੇ ਨੇ ਦੁੰਦਵਾਦ ਇਹਨੂੰ ਕਹਿੰਦੇ ਨੇ ਦੁਨੀਆ ਦੁਨੀਆ ਦਾ ਮਤਲਬ ਹੋਰ ਕੀ ਹੈ ਦੋ ਨੀਹਾਂ ਜਿਹਦੀਆਂ ਦੋ ਨੀਹਾਂ ਹਨ ਦੋ ਨੀਹਾਂ 'ਚ ਖੜਾ ਹੈ ਦੋ ਨੀਹਾਂ ਤੋਂ ਦੋ ਨੀਹਾਂ ਇੱਕ ਰਾਗ ਦੀ ਇੱਕ ਦੁਵੈਸ਼ ਇਹ ਚੰਗਾ ਹੈ ਇਹ ਮਾੜਾ ਹੈ ਇਹ ਗੁਰਮੁਖ ਹੈ ਇਹ ਮਨਮੁਖ ਹੈ ਇਹ ਦੋ ਨਹੀਂ ਹਨ ਦੁੰਦਵਾਦ ਇਹਨੂੰ ਕਿਹਾ ਹੈ ਜੇ ਪਰਮੇਸ਼ਰ ਨੇ ਚਾਨਣਾ ਬਣਾਇਆ ਹੈ ਤਾਂ ਅੰਧੇਰਾ ਕਿਹੜਾ ਆਪਣੇ ਆਪ ਪੈਦਾ ਹੋ ਗਿਆ ਅੰਧੇਰੇ ਦਾ ਜਨਮ ਵੀ ਤਾਂ ਪਰਮੇਸ਼ਰ 'ਤੇ ਹੈ ਜਿਹਨੇ ਦਿਨ ਕੀਤਾ ਰਾਤ ਤਾਂ ਉਸੇ ਨੇ ਬਣਾਈ ਹੈ ਇਹ ਤਾਂ ਗੁਰਬਾਣੀ ਦੇ ਸਪਸ਼ਟ ਹੈ ਜਿਹਨ ਦਿਨ ਕਰਕੇ ਕੀਤੀ ਰਾਤ ਦਿਨ ਉਸੇ ਨੇ ਕਰਾਤੀ ਹੈ ਰਾਤ ਵੀ ਉਸੇ ਨੇ ਬਣਾਈ ਹੈ ਹੁਣ ਜੇ ਕਹੀਏ ਵੀ ਦੇਵਤੇ ਤਾਂ ਰੱਬ ਨੇ ਪੈਦਾ ਕੀਤੇ ਰਾਕਸ਼ ਆਪਣੇ ਆਪ ਜੰਮਿਆ ਹੈ ਇਹ ਕੌਣ ਮੰਨੇਗਾ ਰਾਕਸ਼ ਵੀ ਉਸੇ ਨੇ ਪੈਦਾ ਕੀਤੇ ਨੇ ਕਿਉਂਕਿ ਉਹਨੇ ਆਪਣਾ ਕੰਮ ਚਲਾ ਕੇ ਰੱਖਣਾ ਨਹੀਂ ਤਾਂ ਕੰਮ ਖੜ ਜਾਊਗਾ ਇਹ ਖੇਡ ਆਉਂਦੀ ਉਹਦੀ ਖੇਡ ਸਮਾਪਤ ਹੋ ਜਾਊਗੀ ਜੰਮਣਾ ਤਾਂ ਮਰਨਾ ਅੰਧੇਰਾ ਚਾਨਣ ਸੁੱਖ ਅਤੇ ਦੁੱਖ ਸਭ ਦੁੰਦਵਾ ਚੱਲ ਰਹੇ ਅਤੇ ਮਨ ਦੀਆਂ ਵੀ ਦੋ ਵਿਚਾਰਾਂ ਜਿਹੜੀਆਂ ਹਨ ਸ਼ੁੱਧ ਅਤੇ ਅਸ਼ੁੱਧ ਦੋ ਤਰ੍ਹਾਂ ਸ਼ੁੱਧ ਤਾਂ ਭਾਈ ਕਰੋੜਾਂ ਦੇ ਵਿੱਚੋਂ ਕਿਸੇ ਇੱਕ ਦਾ ਹੋ ਸਕਦਾ ਹੈ ਅਤੇ ਆਪਾਂ ਇਹ ਗੱਲ ਜਿਹੜੀ ਹੈ ਸਮਝ ਲਈਏ ਵੀ ਜਾਗਰਤ ਅਵਸਥਾ ਦੇ ਵਿੱਚ ਮਨ ਕਿੱਥੇ ਰਹਿੰਦਾ ਤਨ ਵਿੱਚ ਸੁਪਨ ਅਵਸਥਾ ਦੇ ਵਿੱਚ ਮਨ ਕਿੱਥੇ ਚਲਾ ਜਾਂਦਾ ਤਨ ਵਿੱਚ ਸੁਖੋਪਤੀ ਅਵਸਥਾ ਦੇ ਵਿੱਚ ਮਨ ਕਿੱਥੇ ਚਲਾ ਜਾਂਦਾ ਹੈ ਤਨ ਦੇ ਵਿੱਚ ਥੋੜ੍ਹੀ ਜਿਹੀ ਬਾਤ ਬਰੀਕ ਤਾਂ ਹੈ ਪਰ ਇਹ ਉਸ ਪ੍ਰਕਰਨ ਦੇ ਨਾਲ ਸੰਬੰਧਿਤ ਹੋਣ ਕਰਕੇ ਕਰਨੀ ਪੈਗੀ ਜਾਗਰਤ ਅਵਸਥਾ ਦੇ ਵਿੱਚ ਇਸ ਦਾ ਟਿਕਾਣਾ ਸਾਡੇ ਦੋਨੇ ਨੇਤਰਾਂ ਦੇ ਵਿੱਚੋਂ ਜਿਹੜਾ ਸੱਜਾ ਨੇਤਰ ਹੈ ਸੱਜੇ ਨੇਤਰ ਦੇ ਬਿਲਕੁਲ ਪਿਛਲੇ ਪਾਸੇ ਕਿਉਂਕਿ ਮੂਹਰੇ ਤਾਂ ਇਹ ਬਲਬ ਹੈ ਇਹ ਤਾਂ ਫਿਊਜ ਵੀ ਹੋ ਸਕਦਾ ਕਈਆਂ ਦਾ ਹੋ ਜਾਂਦਾ ਹੈ ਮੱਧਮ ਵੀ ਹੋ ਜਾਂਦਾ ਹੈ ਜਿਵੇਂ ਕਹਿੰਦੇ ਮੋਤੀਆ ਉਤਰਿਆ ਆ ਇਹਦੇ ਬਿਲਕੁਲ ਪਿਛਲੇ ਪਾਸੇ ਪਰਮੇਸ਼ਰ ਨੇ ਇਹਦਾ ਟਿਕਾਣਾ ਜਾਗਰਤ ਅਵਸਥਾ ਵਿੱਚ ਦਿੱਤਾ ਹੈ ਇਸ ਦਾ ਨਾਮ ਹੈ ਵਿਸ਼ਵਨਾਮੇ ਜੀ ਉਦੋਂ ਇਸ ਦਾ ਟਿਕਾਣਾ ਸੱਜੇ ਨੇਤਰ ਦੇ ਪਿਛਲੇ ਪਾਸੇ ਜਾਗਰਤ ਅਵਸਥਾ ਦੀ ਸਾਰੀ ਕਿਰਿਆ ਇੱਥੇ ਬੈਠ ਕੇ ਕਰਦਾ ਤੁਰਦਾ ਫਿਰਦਾ ਆਉਂਦਾ ਜਾਂਦਾ ਬੋਲਦਾ ਚੱਲਦਾ ਜੋ ਵੀ ਕਰ ਰਿਹਾ ਇਹ ਇੱਥੇ ਬੈਠ ਕੇ ਕੰਮ ਕਰ ਰਿਹਾ ਅਤੇ ਫਿਰ ਜਦੋਂ ਇਹਦਾ ਟਿਕਾਣਾ ਬਦਲੇਗਾ
ਇਹਦੀ ਅਵਸਥਾ ਇਹਦੇ ਰਹਿਣ ਦੇ ਟਿਕਾਣੇ ਦੇ ਨਾਲ ਹੀ ਇਹਦਾ ਨਾਂ ਬਦਲ ਜਾਣਾ। ਫਿਰ ਇਹ ਉਤਰਦਾ ਕੰਠ ਵਿੱਚ ਤੇ ਜੋ ਯੋਗ ਦੀਆਂ ਯੁਗਤੀਆਂ ਤਨ ਦੇ ਭੇਦ ਯੋਗੀਆਂ ਨੇ ਸਮਝੇ ਤੇ ਯੋਗ ਸ਼ਾਸਤਰ ਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਮਨੁੱਖ ਦੇ ਅੰਦਰ 72,72,10,201 ਨਾੜੀ ਹੈ। ਇੰਨੀਆਂ ਤਾਂ ਨਾੜਾਂ, ਇਹਦੇ ਚੋਂ 10 ਨਾੜਾਂ ਨੇ ਜਿਹੜੇ ਯੋਗ ਅਭਿਆਸੀਆਂ ਦੇ ਕੰਮ ਆਉਂਦੀਆਂ, ਈੜਾ ਪਿੰਗਲਾ ਸੁਖਗੁਣ ਆਦਿ ਇਹਨਾਂ ਦੇ ਨਾਮ ਤੇ। ਪਰ ਉਹ ਨਾੜੀ ਇੰਨੀ ਬਰੀਕ ਹੈ ਵੀ ਇੱਕ ਬਾਲ ਦੇ 200 ਹਿੱਸੇ ਕਰ ਲਈਏ ਜਾਂ 100 ਹਿੱਸਾ ਕਰ ਲਈਏ, 10 ਹਿੱਸਿਆਂ ਤੋਂ ਬਾਅਦ ਤਾਂ ਬਾਲ ਦਿਖਣ 'ਤੇ ਹਟ ਜਾਏਗਾ। ਇੰਨੀ ਬਰੀਕ ਉਹ ਨਾੜੀ ਹੈ ਕਿਉਂਕਿ ਮਨ ਵੀ ਸੂਖਮ ਹੈ, ਸੂਖਮ ਟਿਕਾਣੇ 'ਤੇ ਜਾ ਕੇ ਆਪਣਾ ਨਾਮ ਬਦਲਿਆ। ਉਸ ਵੇਲੇ ਇਸ ਨੂੰ ਕਹਿੰਦੇ ਵਿਸ਼ਵ ਨਾਮੇ ਜੀਵ, ਤੇਜਸ ਨਾਮੇ ਜੀਵ ਹੋ ਗਿਆ। ਫਿਰ ਉਹਦਾ ਨਾਮ ਤੇਜਸ ਨਾਮੇ ਜੀਵ ਉਹੀ ਸੀ, ਪਰ ਟਿਕਾਣਾ ਬਦਲ ਗਿਆ, ਕਰਮ ਬਦਲ ਗਿਆ, ਨਾਮ ਵੀ ਬਦਲ ਗਿਆ। ਫਿਰ ਇਹ ਕੰਠ ਵਿੱਚ ਆ ਗਿਆ। ਜਦੋਂ ਆਉਂਦੀ ਹੈ ਸੁਖੋਪਤੀ ਅਵਸਥਾ, ਸੁਖੋਪਤੀ ਅਵਸਥਾ ਕਿਹੜੀ ਹੈ ਕਿ ਜਦੋਂ ਗੂੜੀ ਨੀਂਦ ਆ ਗਈ, ਸੁਪਨਾ ਵੀ ਕੋਈ ਨਹੀਂ ਹੈ, ਜਦੋਂ ਕੰਠ ਵਿੱਚ ਹੈ ਉਦੋਂ ਸੁਪਨਾ ਆਉਂਦਾ ਹੈ। ਪਰ ਬਹੁਤ ਸਾਰੇ ਲੋਕ ਤਾਂ ਸੁਪਨੇ ਦੀਆਂ ਗੱਲਾਂ 'ਤੇ ਇੰਨਾ ਭੈ ਭੀਤ ਹੋ ਜਾਂਦੇ ਨੇ ਅਤੇ ਉਸ ਵੇਲੇ ਫਿਰ ਪੁੱਛਿਆ ਲੈਣ ਵਾਲਿਆਂ ਦੇ ਕੋਲ ਜਾਂ ਪੰਡਿਤਾਂ ਦੇ ਕੋਲ, ਜੀ ਮੈਨੂੰ ਤਾਂ ਸੁਪਨੇ ਬੜੇ ਭੈੜੇ ਆਉਂਦੇ ਆ ਅਤੇ ਮੇਰਾ ਕੋਈ ਇਲਾਜ ਕਰੋ ਜੀ। ਉਹ ਇਲਾਜ ਉਹਨਾਂ ਦੇ ਗਿਣੇ ਮੱਥੇ ਨੇ, ਇਲਾਜ ਤਾਂ ਤੁਹਾਡਾ ਦੁਆ ਕਰਨਾ ਧਰਮ ਕਿਰਤ ਦਾ, ਉਹਨਾਂ ਨੇ ਵਿਹਲਿਆਂ ਨੇ ਖਾਣਾ, ਇਸ ਕਰਕੇ ਇਲਾਜ ਤਾਂ ਪੱਕਾ ਕਹਿਣਦੇ, ਪੱਕਾ ਇਲਾਜ ਕਰ ਦਿਆਂਗੇ ਤੇਰਾ, ਤੂੰ ਫਿਕਰ ਨਾ ਕਰ। ਅਤੇ ਇਹ ਬਹੁਤ ਇੱਕ ਵਹਿਮ ਔਰ ਭਰਮ ਵਿੱਚ ਹੋ ਰਿਹਾ। ਅਤੇ ਇੱਕ ਕੋਈ ਕਹਿ ਰਿਹਾ ਸੀ ਉੱਥੇ ਟੋਰਾਂਟੋ, ਕਹਿੰਦੇ ਜੀ ਪਤਾ ਨਹੀਂ ਕੀ ਗੱਲ ਹੈ, ਮੈਨੂੰ ਪਾਣੀ ਬੜਾ ਦਿਸਦਾ ਰਹਿੰਦਾ। ਮੈਂ ਕਿਹਾ ਜਦੋਂ ਪੰਡਿਤਾਂ ਕੋਲ ਜਾਏਗਾ ਤੈਨੂੰ ਖਵਾਜੇ ਦੀ ਸੇਵਾ ਦੱਸਣਗੇ ਵੀ ਖਵਾਜੇ ਦੀ ਪੂਜਾ ਕਰਿਆ ਕਰ। ਕੋਈ ਕਹਿੰਦਾ ਜੀ ਮੈਨੂੰ ਰਾਤ ਨੂੰ ਸੁਪਨੇ 'ਚ ਅੱਗ ਇਉਂ ਲੱਗਦੀ ਹੈ ਵੀ ਅੱਗ ਮੈਨੂੰ ਫੂਕਦਾ ਹੈ। ਕੀ ਹੈ ਇਹਨੂੰ ਸਮਝਣ ਦੀ ਲੋੜ ਹੈ। ਸੁਪਨੇ ਸਭ ਨੂੰ ਹੀ ਆਉਂਦੇ। ਜਿਸ ਵੇਲੇ ਪ੍ਰਕਿਰਤੀ ਦਾ ਇਹਦੇ ਵਿੱਚ ਵਾਧ ਘਾਟ ਆ ਜਾਂਦੀ ਹੈ ਕਿ ਤੇ ਸਾਡੇ ਜਿਸਮ ਵਿੱਚ ਪਾਣੀ ਦੀ ਮਾਤਰਾ ਵੱਧ ਜਾਏ, ਉਦੋਂ ਸੁਪਨੇ ਦੇ ਵਿੱਚ ਪਾਣੀ ਓ ਪਾਣੀ ਦਿਸਣ ਲੱਗ ਜਾਂਦਾ ਹੈ। ਪਾਣੀ ਦੀ ਮਾਤਰਾ ਵਧੀ ਹੋਈ, ਹੋਰ ਕੀ ਹੋਇਆ। ਜਦੋਂ ਅਗਨੀ ਤੱਤ ਵੱਧ ਗਿਆ ਉਦੋਂ ਇਹ ਰਾਤ ਨੂੰ ਸੁਪਨੇ ਦੇ ਵਿੱਚ ਅੱਗ ਨੂੰ ਦੇਖਦਾ। ਜਦੋਂ ਕਿਤੇ ਤੇਰੇ ਅੰਦਰ ਸਤੋਮਈ ਅੰਸ਼ ਵੱਧ ਗਈ, ਤੈਨੂੰ ਉਸ ਵੇਲੇ ਗੁਰੂ ਨਾਨਕ ਦੇ ਦਰਸ਼ਨ ਵੀ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਸ਼ਨ ਵੀ ਸੁਪਨੇ 'ਚ ਹੋਣਗੇ। ਅਤੇ ਸੁਪਨੇ ਦੀ ਇਹ ਇੱਕ ਅਲੱਗ ਵਿਸ਼ਾ ਹੈ, ਮੈਂ ਇਹਦੇ ਵੱਲ ਨਹੀਂ ਜਾਣਾ ਚਾਹੁੰਦਾ ਅਤੇ ਸਮੇਂ ਦੇ ਅਨੁਸਾਰ ਹੀ। ਕਿ ਜਿਸ ਵੇਲੇ ਸੁਖੋਪਤੀ ਅਵਸਥਾ ਆ ਗਈ, ਸੁਖੋਪਤੀ ਅਵਸਥਾ ਦੇ ਵਿੱਚ ਨਾ ਤਾਂ ਜਾਗਰਤ, ਵੈਸੇ ਇਹਨਾਂ ਸਾਰੀਆਂ ਅਵਸਥਾ ਨੂੰ ਆਪ ਜੀ ਸਮਝੋ, ਆਪਾਂ ਹੁਣ ਜਾਗਰਤ ਅਵਸਥਾ ਵਿੱਚ ਬੈਠੇ, ਇਹਨੂੰ ਜਾਗਰਤ ਅਵਸਥਾ ਕਹਿੰਦੇ। ਜਾਗਰਤ ਅਵਸਥਾ ਦਾ ਕੋਈ ਮਹਿਕ 'ਤੇ ਬੈਠਾ ਹੈ, ਜਾਗਰਤ ਅਵਸਥਾ ਦੇ ਕੋਈ ਸਰੋਤੇ ਬੈਠੇ। ਸੁਣਨਾ ਜਾਗਰਤ ਅਵਸਥਾ, ਸੁਣਾਉਣਾ ਜਾਗਰਤ ਅਵਸਥਾ। ਅਤੇ ਜਦੋਂ ਸੁਪਨ ਅਵਸਥਾ ਆਏਗੀ, ਸੁਪਨ ਅਵਸਥਾ ਦੇ ਵਿੱਚ ਜਾਗਰਤ ਅਵਸਥਾ ਦਾ ਸਾਰਾ ਅਭਾਵ ਹੈ, ਕੋਈ ਚੀਜ਼ ਨਹੀਂ ਦਿਸ ਰਹੀ। ਜਾਗਰਤ ਦੀ ਕੋਈ ਚੀਜ਼ ਨਹੀਂ, ਜਾਗਰਤ ਦਾ ਕੋਈ ਸੰਬੰਧ ਨਹੀਂ ਤੁਹਾਡੇ ਕੋਲ। ਸੁਪਨੇ ਦੇ ਨਾ ਹੋ ਜਿਹੜੇ ਜਾਗਦੇ ਤਾਂ ਸੁੱਤੇ ਪਏ। ਸੁਪਨੇ ਦੇ ਦੁਸ਼ਮਣ, ਸੁਪਨੇ ਦੇ ਮਿੱਤਰ, ਸੁਪਨੇ ਦੇ ਪਦਾਰਥ, ਸਭ ਕੁਛ ਸੁਪਨੇ ਦੇ ਵਿੱਚ ਸੂਖਮ ਰੂਪ ਦੇ ਵਿੱਚ ਸਭ ਕੁਛ ਹੋ ਰਿਹਾ, ਔਰ ਆਨੰਦ ਵੀ ਉਸੇ ਤਰ੍ਹਾਂ ਆ ਰਿਹਾ। ਕਈ ਵਾਰ ਸੁਪਨੇ ਦੀ ਕਿਰਿਆ ਜਿਹੜੀ ਆ ਜਾਗਰਤ 'ਤੇ ਪ੍ਰਭਾਵ ਪਾ ਦਿੰਦੀ ਹੈ। ਤੁਸੀਂ ਕਹੋਗੇ ਵੀ ਇਹ ਕਿਵੇਂ ਹੋ ਸਕਦੀ ਹੈ, ਜਾਗਰਤ 'ਤੇ ਬਹੁਤ ਵੱਡਾ ਪ੍ਰਭਾਵ ਪੈਂਦਾ। ਇੱਕ ਕੋਈ ਭਾਈ ਖੂਹ ਦੀ ਮੌਣ ਦੇ ਉੱਤੇ ਪਿਆ ਸੀ। ਇੱਕ ਇਹ ਗਲੀ ਮੁਸ਼ਕਲ ਹੋ ਗਈ, ਜਿਹੜੇ ਪੁਰਾਣੇ ਪ੍ਰਮਾਣ ਹੈ ਨਾ, ਜਿਹੜਾ ਪੁਰਾਣਾ ਸ਼ਬਦ ਆ ਜਾਂਦਾ ਉਹ ਹੁਣ ਵਾਲੀ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਲੱਗਦਾ।
ਹੁਣ ਮੈਨੂੰ ਕਈਆਂ ਨੇ ਪੁੱਛਿਆ ਕਹਿੰਦੀ ਪੈਖੜ ਕੀ ਹੁੰਦਾ, ਮੈਂ ਕਿਹਾ ਵੀ ਹੱਥ ਹੋ ਗਈ ਜੀ, ਪੈਖੜ ਬਾਰ ਵੀ ਦੱਸਣਾ ਪਿਆ। ਖੋਤੇ ਦੀ ਪੈਖੜ ਦੀ ਗੱਲ ਆਈ ਸੀ ਨਾ, ਇਹ ਪਾਈ ਰੱਸੇ ਦਾ ਬਣਾ ਕੇ ਨਾ ਇੱਕ ਮੁਰਲੀ ਲੱਤ ਇੱਕ ਪਿਛਲੀ ਲੱਤ, ਉਹ ਦੋਨਾਂ ਨੂੰ ਉਹਦੇ ਨਾਲ ਨੈੜ ਦਿੰਦੇ ਤਾਂ ਕਿ ਖੋਤਾ ਨਾ ਨਾ ਦਲਦੇ ਮਾਰੇ ਨਾ ਦੌੜੇ, ਉਹਨੂੰ ਪੈਖੜ ਕਹਿੰਦੇ ਆ। ਅਤੇ ਖੂਹ ਦੇ ਆਲੇ ਦੁਆਲੇ ਇੱਕ ਉੱਚੀ ਛੋਟੀ ਜਿਹੀ ਐਡੀ ਕੁ ਦੀਵਾਰ ਕੀਤੀ ਹੁੰਦੀ ਸੀ ਚੌੜੀ, ਤਾਂ ਕਿ ਉਹ ਖੂਹ 'ਚ ਨਾ ਡਿੱਗ ਜਾਏ, ਉਹਨੂੰ ਖੂਹ ਦੀ ਮਾਉਣ ਕਹਿੰਦੇ ਸੀ। ਅਤੇ ਆਮ ਕਰਕੇ ਕਈ ਵਾਰ ਖੂਹ ਦੀ ਮਾਉਣ ਦੇ ਉੱਤੇ ਕੱਪੜਾ ਵਿਛਾਇਆ ਵੀ ਚਲੋ ਸੌਂ ਜਾਓ, ਸੌਂ ਜਾਂਦੇ ਸੀ। ਸਾਖੀ 'ਚ ਕੁਝ ਹੋਰ ਲਿਖਿਆ, ਮੈਂ ਉਹ ਬਾਤ ਸੰਗਤ 'ਚ ਕਹਿਣ ਵਾਲੀ ਨਹੀਂ, ਇਸ ਕਰਕੇ ਥੋੜ੍ਹਾ ਜਿਹਾ ਇਹਨੂੰ ਬਦਲ ਕੇ ਸੁਣਾ ਰਿਹਾ ਆਪ ਜੀ ਨੂੰ, ਇਹ ਵੀ ਕਿਉਂ ਕਰਨੀ ਜਿਨ੍ਹਾਂ ਨੇ ਉਸ ਤਰ੍ਹਾਂ ਪੜ੍ਹੀ ਹੋਵੇ। ਸੁਪਨੇ ਦੇ ਵਿੱਚ ਕੀ ਦੇਖਦਾ ਵੀ ਮੈਨੂੰ ਘੋੜੀ ਮਿਲ ਗਈ, ਸੁਪਨਾ ਆ ਗਿਆ, ਮਾਉਣ 'ਤੇ ਪਏ ਨੂੰ ਸੌਂ ਗਿਆ ਅਤੇ ਸੁਪਨੇ 'ਚ ਦੇਖਦਾ ਘੋੜੀ ਆ ਗਈ। ਉਹਨੂੰ ਦੂਸਰਾ ਭਾਈ ਕਹਿੰਦਾ ਵੀ ਇਹਦੇ 'ਤੇ ਚੜ੍ਹ ਜਾ ਘੋੜੀ ਦੇ ਉੱਤੇ। ਉਹਨੇ ਸੁਪਨੇ 'ਚ ਇੱਕ ਪੈਰ ਲਗਾਮ 'ਚ ਲਗਾਮ ਹੱਥ ਵਿੱਚ ਫੜਿਆ, ਰਕਾਬ ਦੀ 'ਚ ਪੈਰ ਪਾਇਆ, ਤਾਂ ਜਦੋਂ ਪਲਾਕੀ ਮਾਰਨ ਲੱਗਿਆ ਨਾ, ਉਹ ਹਰਕਤ ਕੀਤੀ ਦੜੰਬ ਦੇ ਕੇ ਖੂਹ ਦੇ 'ਚ ਜੜ ਗਿਆ। ਅਤੇ ਚਲੋ ਪਾਣੀ ਘੱਟ ਸੀ, ਡੁੱਬਿਆ ਤਾਂ ਨਹੀਂ, ਆ ਗਿਆ, ਕੱਢ ਲਿਆ ਉਹਨੇ ਬਾਹਰ ਨਿਕਲਿਆ। ਕਹਿੰਦਾ ਹੋਇਆ ਕੀ ਹੈ? ਕਹਿੰਦਾ ਹੋਣਾ ਕੀ ਸੀ, ਘੋੜੀ ਨੇ ਦਲਤਾ ਮਾਰਿਆ, ਕਿ ਘੋੜੀ ਤਾਂ ਇੱਥੇ ਲਾ ਕੇ ਛੱਗੇ ਵੀ ਨਹੀਂ ਸੀ। ਕਹਿੰਦਾ ਸੁਪਨੇ ਦੀ ਘੋੜੀ, ਸੁਪਨੇ ਦੀ ਘੋੜੀ ਪ੍ਰਤੱਖ ਖੂਹ 'ਚ ਸਿੱਟ ਗਈ। ਕਈ ਵਾਰ ਸੁਪਨੇ ਦੇ ਪਦਾਰਥ ਜਾਗਰਤ ਅਵਸਥਾ ਦੀ ਕਿਰਿਆ ਦੇ ਵਿੱਚ ਵੀ, ਔਰ ਨਿਖਿਤ ਕਿਰਿਆ ਦੇ ਵਿੱਚ ਤਾਂ ਸੈਂਕੜੇ ਹਜ਼ਾਰਾਂ ਲੱਖਾਂ ਲੋਕਾਂ ਨੂੰ ਸਰੀਰ ਅਪਵਿੱਤਰ ਹੋ ਜਾਂਦਾ ਹੈ ਸੁਪਨੇ ਦੇ ਵਿੱਚ। ਕਿਉਂ? ਇਹ ਇੱਕ ਅਵਸਥਾ ਹੈ। ਸੁਪਨ ਦੇ ਵਿੱਚ ਵੀ ਮਨ ਉਸੇ ਤਰ੍ਹਾਂ ਦਾ ਰਸ ਲੈਂਦਾ ਜਿਵੇਂ ਜਾਗਰਤ ਅਵਸਥਾ ਵਿੱਚ ਲੈਂਦਾ। ਜਦੋਂ ਸੁਪਨ ਅਵਸਥਾ ਆ ਗਈ, ਜਾਗਰਤ ਅਵਸਥਾ ਦਾ ਕੁਛ ਵੀ ਨਹੀਂ ਰਿਹਾ, ਅਤੇ ਜਦੋਂ ਜਾਗਰਤ ਅਵਸਥਾ ਆ ਗਈ, ਸੁਪਨੇ ਦਾ ਕੁਛ ਨਹੀਂ ਰਿਹਾ। ਅਤੇ ਜਦੋਂ ਸੁਖੋਪਤੀ ਅਵਸਥਾ ਆ ਗਈ, ਨਾ ਜਾਗਰਤ ਦਾ ਕੁਛ ਰਿਹਾ ਨਾ ਸੁਪਨ ਵਾਲਾ ਰਿਹਾ, ਸ੍ਰਿਸ਼ਟੀ ਇਹ ਬਦਲ ਕੇ ਸੁੰਨ ਹੋ ਗਿਆ। ਉਦੋਂ ਮਨ ਜਿਹੜਾ ਹੈ, ਜੀਵ ਆਤਮਾ ਜਿਹੜਾ ਹੈ, ਉਹ ਇੱਥੇ ਹਿਰਦੇ ਵਿੱਚ ਚਲਿਆ ਜਾਂਦਾ ਹੈ ਔਰ ਅਗਿਆਨ ਵਿੱਚ ਲੀਨ ਹੋ ਜਾਂਦਾ ਹੈ। ਉੱਥੇ ਕੇਵਲ ਆਤਮਾ, ਪਰਮਾਤਮਾ ਦੀ ਅੰਸ਼ ਜਾਗਰਤ ਹੈ, ਜਿਹੜੀ ਹਮੇਸ਼ਾ ਹੀ ਜਾਗਦੀ ਰਹਿੰਦੀ ਹੈ। ਅਤੇ ਉਸ ਨੇ ਬੁੱਧ ਨੂੰ ਕਿਹਾ, ਬੁੱਧ ਨੇ ਮਨ ਨੂੰ ਗਿਆਨ ਦਿੱਤਾ। ਜਦੋਂ ਉੱਠਿਆ, ਕਹਿੰਦਾ ਬਈ ਬਹੁਤ ਆਨੰਦ ਦੀ ਨੀਂਦ ਆਈ। ਉਹ ਆਨੰਦ ਮਹਿਸੂਸ ਕਰਨ ਵਾਲਾ ਕੌਣ ਸੀ? ਉਹ ਤਾਂ ਤੇਰਾ ਆਪਣਾ ਸਰੂਪ ਸੀ ਆਤਮਾ, ਉਹਨੂੰ ਤਾਂ ਤੂੰ ਜਾਣਿਆ ਨਹੀਂ ਕਦੇ। ਪਰ ਇਹਦੇ ਨਾਲ ਨਾਲ ਜਿਹੜੇ ਰਹਿਣ ਵਾਲੇ ਨੇ, ਬੁੱਧ ਹੈ, ਬੁੱਧ ਦੇ ਨਾਲ ਅੱਗੇ ਮਨ ਹੈ, ਮਨ ਦੇ ਵਿੱਚ ਹਉਮੈ ਪਈ ਹੈ, ਹਉਮੈ ਨੇ ਰੱਬ ਦੇ ਨਾਲੋਂ ਇੰਨਾ ਦੂਰ ਕੀਤਾ ਹੋਇਆ। ਗੁਰੂ ਮਹਾਰਾਜ ਨੇ ਇਹ ਗੱਲ ਸਭ ਨੂੰ ਨਾਮ ਜਪਣ ਵਾਲਿਆਂ ਨੂੰ ਚੇਤੇ ਕਰਾਈ ਹੈ ਕਿ ਪਰਮਾਤਮਾ ਦਾ ਇਹ ਸੁਨੇਹਾ ਹੈ ਕਿ ਜਿੰਨੀ ਦੇਰ ਤੱਕ ਹਉਮੈ ਹੈ, ਉਨੀ ਦੇਰ ਤੱਕ ਮੇਰੇ ਮਿਲਣ ਦੀ ਬਾਤ ਤਾਂ ਸੋਚ ਬਣਾ, ਮੇਰਾ ਨਾਮ ਵੀ ਤੇਰੇ ਹਿਰਦੇ ਵਿੱਚ ਟਿਕੇਗਾ ਨਹੀਂ। ਮੈਂ ਤਾਂ ਪ੍ਰਗਟ ਕੀ ਹੋਣਾ? ਕਿਉਂ? ਇਹ ਵਿਰੋਧੀ ਤੱਤ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕਠਾਏ। ਸਾਡੀ ਮੁਸ਼ਕਲ ਕੀ ਹੈ? ਅਸੀਂ ਹਉਮੈ ਵੀ ਰੱਖਣੀ ਚਾਹੁੰਦੇ ਹਾਂ, ਨਾਮ ਵੀ ਜਪਣਾ ਚਾਹੁੰਦੇ ਹਾਂ, ਬਲਕਿ ਤਾਂ ਕਈ ਵਾਰੀ ਹਉਮੈ 'ਚ ਆ ਕੇ ਨਾਮ ਜਪਣਾ ਚਾਹੁੰਦੇ ਹਾਂ। ਇਹ ਉਦੋਂ ਵੀ ਉਲਟੀ ਪੁਲਟੀ ਗੱਲ ਹੈ। ਮੈਂ ਦੂਸਰਾ ਦੇਖੇ ਵੀ ਮੈਂ ਨਾਮ ਜਪ ਰਿਹਾ, ਦੂਸਰਾ ਦੇਖੇ ਵੀ ਮੈਂ ਮਾਲਾ ਫੇਰ ਰਿਹਾ, ਦੂਸਰਾ ਦੇਖੇ ਮੇਰੇ ਨੇਤਰ ਬੰਧਨ ਵੀ ਹਾਂ ਇਸ ਵਾਧੀ ਲਾਈ ਹੋਈ। ਇਹ ਸਭ ਕੁਝ ਹਉਮੈ ਦੀ ਪ੍ਰਦਰਸ਼ਨੀ ਹੈ, ਨਾਮ ਦੀ ਬਾਤ ਨਹੀਂ ਹੈ। ਜਦੋਂ ਨਾਮ ਦਾ ਰਸ ਆਇਆ, ਕਹੂਗਾ ਮੇਰਾ ਤਾਂ ਪਤਾ ਨਹੀਂ ਲੱਗਣਾ ਚਾਹੀਦਾ ਮੇਰੇ ਪਰਿਵਾਰ ਨੂੰ ਵੀ ਮੈਂ ਨਾਮ ਜਪ ਰਿਹਾ। ਰਸ ਦੇ ਵਿੱਚ ਅੰਦਰੇ ਅੰਦਰ ਗੁੜਚ ਹੋ ਜਾਊਗਾ। ਔਰ ਫਿਰ ਉਹ ਰਸ ਕੈਸਾ? ਕਬੀਰ ਸਾਹਿਬ ਕਹਿੰਦੇ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਰੀਏ। ਉਹ ਰਸ ਨੂੰ ਕੌਣ ਬਿਆਨ ਕਰੂਗਾ? ਇਸ ਕਰਕੇ ਮਨ ਜਿਹੜਾ ਹੈ, ਇਹਦੇ ਇਹ ਭੇਦ ਨੇ। ਔਰ ਇਹ ਮਨ ਜਦੋਂ ਸੁੰਨ ਅਵਸਥਾ ਤੋਂ ਬਾਅਦ ਇੱਕ ਟਿਕਾਣਾ ਹੈ, ਜਿਸ ਟਿਕਾਣੇ ਨੂੰ ਕਿਹਾ ਕਿ ਜਦੋਂ ਤੇਰੀ ਬਿਰਤੀ ਅਖੰਡਾਕਾਰ ਹੋ ਗਈ। ਬਿਰਤੀ ਕੀ ਹੈ? ਲਿਵ, ਸਾਚੀ ਲਿਵ ਹੈ, ਵੀ ਦੇਹ ਨਿਮਾਣੀ, ਜੀ ਤੋਂ ਬਿਨਾਂ ਦੇਹ ਨਿਮਾਣੀ ਹੈ ਤੇਰੀ। ਜਦੋਂ ਬਿਰਤੀ ਅਖੰਡਾਕਾਰ ਹੋ ਗਈ, ਇੱਕ ਰਸ ਬ੍ਰਹਮ ਦਾ ਚਿੰਤਨ, ਇੱਕ ਰਸ ਵਾਹਿਗੁਰੂ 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 ਦੀ ਧੁਨ ਉੱਠਦੀ ਰਹੀ, ਤਾਂ ਫਿਰ ਉਸ ਵੇਲੇ ਮਨ ਜਿਹੜਾ ਇਹ ਰਹੇਗਾ ਨਹੀਂ। ਕੀ ਹੋਏਗਾ ਇਸਦਾ? ਇਹਦੇ ਲਈ ਇੱਕ ਉਦਾਹਰਨ ਹੈ, ਇਹਦੇ ਨਾਲ ਹੀ ਮੈਂ ਸਮਾਪਤੀ ਕਰਦਾ ਕਿ ਵਾਤਾਵਰਨ ਨੇ ਪਾਣੀ ਨੂੰ ਬਰਫ਼ ਬਣਾ ਦਿੱਤਾ।
गड़ा जिहड़ा ये भी बर्फ है, धरती ते बर्फ है, और उहदे च पानी दे गुण खत्म हो गए। पानी दे विच गुण की सी, दर्पणा निरमाई सी बड़ी, वह खत्म हो गई। ठंड तो रही, निरमाई खत्म हो गई। पत्थर वर्गी कठोर अवस्था मिल गई उसनों। पानी एक उंजल भर के किसी के मूँह तो पा दे, जे सज्जन है मित्र है तो हस के सार गया, कहेगा कि गल, मैं तो मूँह धो गया, मेरा मूँह धोन लगे। तो पत्थर का उड़े उदा ही पत्थर वर्गा टुकड़ा बर्फ का मारे मत्था बन के रख देगा, कहेगा कि गल, मेरे ना दुश्मनी है तेरे, है तो उही पानी। बर्फ के विच पानी तो बिना होर कुछ भी नहीं है। इस तरह मन के अंदर सत्ता तो परमात्मा की है, आत्मा, पर ये कठोरपना होमे का आ गया। होमे निकलती गई नाम द्वारा, नाम जपी गया जपी गया, होमे निकलती गई, निम्रता आती गई, तो मन खुरदा चलिया गया। और अगर पानी पाया जाए मिलो ढेलो, जिमें पानी जाके पानी मिल जाता है, ये मन ढल जाता है। अखंडाकार बिरती हुई तो परमात्मा च मन तो जोत स्वरूप है, अपना मूल पछाण है। इतनी समाप्ति है। अगला प्रोग्राम भाई साहब वालों को सरवण करो, तो कल मन की मैल के प्रथाएं कुछ विचार गुरु साहब को दरखास्त है करा लैन। बहुत बहुत धन्यवाद सारिया संगतों का। आप जी ने तो यह किसम की मिसाल ही पैदा कर दिती भी मैनू तो बड़ा संसर से, पर गुरु की खेड, गुरु की कला, संसयां दा जीव है पर गुरु की बख्शिश नूं कौन जाण सकदा है। जां करता पुरख मेहरबान, गुरु मेहरबान जिवें उहनूं पा रहा हो रहा है, जिहड़ी जिहड़ी संगतां ने जिथे लाभ लैणा है। शाम के वक्त भी बेअंत संगतां दा, बल्कि प्रबंधकां नूं शाम नूं इह चिंता पैदा हो गई है वी हाल एडा वड्डा सी वी संगत आएगी किवें। अज पहले दिन संगत इतनी उत्थे हो गया नानक साहब, गुरु कृपा करे आओ इतनी समाप्ति जी। वाहिगुरु जी का खालसा, वाहिगुरु जी की फतेह।